ਸਾਡੀ ਪੰਜਾਬੀ ਇੰਡਸਟਰੀ ਅੱਜ ਬਾਲੀਵੁੱਡ ਨੂੰ ਟੱਕਰ ਦੇਣ ਨੂੰ ਫਿਰਦੀ ਆ, ਪਰ ਕੀ ਕਦੇ ਤੁਸੀਂ ਸੋਚਿਆ ਕਿ ਇਸ ਇੰਡਸਟਰੀ ਦੀ ਸ਼ੁਰੂਆਤ ਹੋਈ ਕਿਵੇਂ ਸੀ? ਉਹ ਕਿਹੜੀ ਫਿਲਮ ਸੀ? ਉਸ ਫਿਲਮ ਦਾ ਨਾਮ ਕੀ ਸੀ ਜਿਹੜੀ ਪਹਿਲੀ ਵਾਰੀ ਪੰਜਾਬੀ ਵਿੱਚ ਰਿਲੀਜ਼ ਹੋਈ? ਇਸ ਪੰਜਾਬੀ ਇੰਡਸਟਰੀ ਦਾ ਨੀਂਹ ਪੱਥਰ ਕਿਹਨੇ ਰੱਖਿਆ, ਕਦੋਂ ਰੱਖਿਆ, ਕਿਉਂ ਰੱਖਿਆ, ਤੇ ਉਹ ਕੌਣ ਲੋਕ ਸੀ ਜਿਨ੍ਹਾਂ ਨੇ ਇਸ ਇੰਡਸਟਰੀ ਨੂੰ ਆਪਣੇ ਪੈਰਾਂ ਉੱਤੇ ਖੜਾ ਕਰਨ ਵਾਸਤੇ ਆਪਣਾ ਸਾਰਾ ਕੁਝ ਦਾਅ ਤੇ ਲਾਤਾ? ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬੀ ਫਿਲਮ ਇੰਡਸਟਰੀ ਦੀ ਹਿਸਟਰੀ ਉੱਤੇ। ਇਸ ਇੰਡਸਟਰੀ ਦੀ ਹਿਸਟਰੀ ਖੁਦ ਹੀ ਇੱਕ ਫਿਲਮ ਵਰਗੀ ਆ, ਕਿਉਂਕਿ ਸਭ ਤੋਂ ਪਹਿਲਾਂ ਤਾਂ ਇਸ ਇੰਡਸਟਰੀ ਦੇ ਸ਼ੁਰੂ ਹੋਣ ਵਿੱਚ ਹੀ ਬੜੀਆਂ ਅੜਚਣ ਆਈਆਂ, ਫਿਰ ਜਦੋਂ ਸ਼ੁਰੂ ਹੋਈ ਤਾਂ ਨਾਲ ਹੀ ਖਤਮ ਹੋ ਗਈ, ਫਿਰ ਕੋਈ ਆਇਆ ਉਹਨੇ ਆਪਣਾ ਸਾਰਾ ਕੁਝ ਦਾਅ ਤੇ ਲਾਤਾ, ਇਸ ਇੰਡਸਟਰੀ ਨੂੰ ਆਪਣੇ ਪੈਰਾਂ ਉੱਤੇ ਖੜਾ ਕਰਨ ਲਈ। ਫਿਰ ਇੰਡਸਟਰੀ ਨੇ ਜਦੋਂ ਰਫਤਾਰ ਫੜੀ, ਥੋੜੇ ਜਿਹੇ ਪਰ ਖਿਲਾਰਨੇ ਸ਼ੁਰੂ ਕੀਤੇ ਤਾਂ ਇੱਕ ਇਹੋ ਜਿਹਾ ਤੂਫਾਨ ਆਇਆ ਕਿ ਇਹਦੇ ਪਰ ਵੀ ਝਾੜਦੇ ਤੇ ਮੂਧੇ ਮੂੰਹ ਇੰਡਸਟਰੀ ਫਿਰ ਦੁਬਾਰਾ ਡਿੱਗ ਗਈ, ਫਿਰ ਦੁਬਾਰਾ ਉੱਠੀ, ਲੱਖਾਂ ਹਨੇਰੀਆਂ ਚੋਂ ਹੁੰਦੀ ਹੋਈ ਨੇ ਇੱਕ ਐਸੀ ਉਡਾਨ ਭਰੀ ਕਿ ਆਪਣੇ ਪੀਕ ਪੁਆਇੰਟ ਤੇ ਚੱਲ ਗਈ ਤੇ ਇੰਡੀਆ ਦੀ ਦੂਜੇ ਨੰਬਰ ਦੀ ਇੰਡਸਟਰੀ ਬਣ ਗਈ। ਇਹ ਉਹ ਟਾਈਮ ਸੀ ਜਦੋਂ ਲੋਕ ਸੋਚ ਰਹੇ ਸੀ ਕਿ ਇਸ ਇੰਡਸਟਰੀ ਦੀ ਰਫਤਾਰ ਅਤੇ ਇਸ ਇੰਡਸਟਰੀ ਨੂੰ ਅੱਗੇ ਵਧਣ ਵਾਸਤੇ ਕੋਈ ਨਹੀਂ ਰੋਕ ਸਕਦਾ। ਫਿਰ ਕੁਝ ਆਪਣੇ ਹੀ ਲੋਕਾਂ ਦੇ ਲਾਲਚ ਤੇ ਉਹਨਾਂ ਦੀਆਂ ਗਲਤ ਨੀਤੀਆਂ ਨੇ ਇਸ ਇੰਡਸਟਰੀ ਦੇ ਪਿੱਠ ਵਿੱਚ ਐਸਾ ਛੁਰਾ ਮਾਰਿਆ ਕਿ ਇਹਨੂੰ ਜਾਨੋਂ ਹੀ ਖਤਮ ਕਰ ਦਿੱਤਾ। ਇਸ ਤੋਂ ਬਾਅਦ ਉਹੀ ਲੋਕ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਕਿ ਇਸ ਇੰਡਸਟਰੀ ਨੂੰ ਹੁਣ ਕੋਈ ਨਹੀਂ ਜਿਉਂਦਾ ਕਰ ਸਕਦਾ, ਕਿਉਂਕਿ ਪੂਰੇ 7-8 ਸਾਲ ਤੱਕ ਇਸ ਇੰਡਸਟਰੀ ਵਿੱਚ ਕੋਈ ਵੀ ਨਵੀਂ ਫਿਲਮ ਨਹੀਂ ਬਣੀ। ਇਸ ਤੋਂ ਬਾਅਦ ਕੋਈ ਇਹੋ ਜਿਹੇ ਦੋ ਸ਼ਖਸ ਆਏ ਜਿਨ੍ਹਾਂ ਨੇ ਇਸ ਮਰੀ ਪਈ ਇੰਡਸਟਰੀ ਵਿੱਚ ਦੁਬਾਰਾ ਆਤਮਾ ਪਾਤੀ ਤੇ ਇਸ ਸਮੇਂ ਨੂੰ ਪੰਜਾਬੀ ਇੰਡਸਟਰੀ ਦਾ ਪੁਨਰਜੀਵਨ ਕਿਹਾ ਜਾਂਦਾ ਆ। ਇਸ ਤੋਂ ਬਾਅਦ ਇਸ ਇੰਡਸਟਰੀ ਨੇ ਇਹੋ ਜਿਹੀਆਂ ਫਿਲਮਾਂ ਬਣਾਈਆਂ ਕਿ ਅੱਜ 2023 ਵਿੱਚ ਇਹੀ ਇੰਡਸਟਰੀ ਇੰਡੀਆ ਦੀ ਤੀਜੇ ਨੰਬਰ ਦੀ ਇੰਡਸਟਰੀ ਬਣ ਗਈ, ਜਿਹਦੇ ਬਾਰੇ ਲੋਕੀ ਇਹ ਕਹਿੰਦੇ ਸੀ ਕਿ ਇਹ ਇੰਡਸਟਰੀ ਹੁਣ ਦੁਬਾਰਾ ਨਹੀਂ ਕਦੇ ਵੀ ਉੱਠ ਸਕਦੀ। ਉਸੇ ਇੰਡਸਟਰੀ ਨੇ ਅੱਜ 2023 ਵਿੱਚ 100 ਕਰੋੜ ਤੋਂ ਵੱਧ ਕਮਾਈ ਕਰਨ ਵਾਲੀਆਂ ਫਿਲਮਾਂ ਬਣਾਤੀਆਂ। ਅੱਜ ਦੀ ਵੀਡੀਓ ਥੋੜੀ ਜਿਹੀ ਲੰਬੀ ਹੋ ਸਕਦੀ ਆ, ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਪਿਛਲੇ 100 ਸਾਲ ਤੋਂ ਵੀ ਵੱਧ ਵਾਲਾ ਇਤਿਹਾਸ ਫਰੋਲਾਂਗੇ ਇਸ ਇੰਡਸਟਰੀ ਦਾ, ਇਸ ਇੰਡਸਟਰੀ ਦੇ ਜੀਵਨ ਤੋਂ ਲੈ ਕੇ ਸੰਨ 2023 ਤੱਕ ਗੱਲ ਕਰਾਂਗੇ। ਇਸ ਤੋਂ ਪਹਿਲਾਂ ਕਿ ਆਪਾਂ ਡਿਟੇਲ ਵਿੱਚ ਜਾਈਏ, ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਇਸ ਵੀਡੀਓ ਨੂੰ ਆਪਣੇ ਉਹਨਾਂ ਯਾਰਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਜਿਹੜੇ ਫਿਊਚਰ ਵਿੱਚ ਜਾ ਕੇ ਯੂਟਿਊਬਰ ਬਣਨੇ ਚਾਹੁੰਦੇ ਆ, ਇਸ ਇੰਡਸਟਰੀ ਉੱਤੇ ਵੀਡੀਓ ਬਣਾਉਣੀ ਚਾਹੁੰਦੇ ਆ, ਕਿਉਂਕਿ ਉਹਨਾਂ ਨੇ ਜਿਵੇਂ ਆਹ ਵਾਲੀ ਵੀਡੀਓ ਦੇਖ ਲਈ, ਸਿਰਫ ਮੇਰੀ ਇੱਕ ਵੀਡੀਓ ਵਿੱਚ ਉਹਨਾਂ ਨੂੰ ਹਜ਼ਾਰਾਂ ਟੌਪਿਕ ਮਿਲ ਜਾਣੇ ਆ ਵੀਡੀਓ ਬਣਾਉਣ ਵਾਸਤੇ, ਕਿਉਂਕਿ ਆਪਾਂ ਅੱਜ ਦੀ ਵੀਡੀਓ ਵਿੱਚ ਇਹੋ ਜਿਹਾ ਕੋਈ ਵੀ ਸੰਨ ਜਾਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਛੱਡਣੀ ਜਿਹੜੀ ਇਸ ਇੰਡਸਟਰੀ ਨਾਲ ਜੁੜੀ ਹੋਵੇ। ਲੋ ਵੀ ਮਿੱਤਰੋ, ਹੁਣ ਤਸੱਲੀ ਨਾਲ ਬਹਿ ਜਾਓ, ਕਿਉਂਕਿ ਕਹਾਣੀ ਸ਼ੁਰੂ ਹੋਣ। ਹਾਂਜੀ, ਸਤਿ ਸ੍ਰੀ ਅਕਾਲ ਜੀ, ਵੈਲਕਮ ਬੈਕ ਟੂ ਪਰਮ ਖੇਲਾ ਚੈਨਲ। ਉਮੀਦ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪੰਜਾਬੀ ਇੰਡਸਟਰੀ ਦੀ ਪਹਿਲੀ ਫਿਲਮ ਜਾਂ ਪੰਜਾਬੀ ਇੰਡਸਟਰੀ ਦਾ ਨੀਂਹ ਪੱਥਰ ਵੀ ਕਹਿ ਸਕਦੇ ਹਾਂ, ਇਹ ਬਣਨੀ ਸ਼ੁਰੂ ਹੋਈ ਸੰਨ 1920 ਵਿੱਚ, ਸੰਨ 1924 ਵਿੱਚ ਬਣ ਕੇ ਤਿਆਰ ਹੋਈ ਤੇ 26 ਵਿੱਚ ਰਿਲੀਜ਼ ਕੀਤਾ ਗਿਆ। ਇਸ ਫਿਲਮ ਦਾ ਨਾਮ ਸੀ ਡੌਟਰਸ ਆਫ ਟੂੜੇ। ਇਹ ਬਿਨਾਂ ਆਵਾਜ਼ ਵਾਲੀ ਫਿਲਮ ਸੀ, ਜਾਣੀ ਕਿ ਨਾ ਤਾਂ ਇਸ ਫਿਲਮ ਵਿੱਚ ਕੋਈ ਸਾਊਂਡ ਸੀ, ਨਾ ਕੋਈ ਮਿਊਜ਼ਿਕ ਸੀ, ਨਾ ਕੋਈ ਡਾਇਲੋਗ ਸੀ, ਕਿਉਂਕਿ ਪ੍ਰੋਡਿਊਸਰਾਂ ਕੋਲ, ਫਿਲਮ ਮੇਕਰਾਂ ਕੋਲ ਉਸ ਵੇਲੇ ਇੰਨਾ ਬਜਟ ਹੀ ਹੈ ਨਹੀਂ ਸੀ ਕਿ ਉਹ ਇਹੋ ਜਿਹੇ ਕੈਮਰੇ ਜਾਂ ਇਹੋ ਜਿਹਾ ਸਾਜੋ ਸਮਾਨ ਖਰੀਦ ਸਕਣ ਜਿਨ੍ਹਾਂ ਨਾਲ ਫਿਲਮਾਂ ਵਿੱਚ ਸਾਊਂਡ ਪੈਦਾ ਹੁੰਦੀ ਆ ਜਾਂ ਆਵਾਜ਼ ਐਡ ਕੀਤੀ ਜਾ ਸਕਦੀ ਆ। ਇਸ ਫਿਲਮ ਨੂੰ ਬਣਾਉਣ ਦਾ ਆਈਡੀਆ ਇੱਕ ਰਿਟਾਇਰ ਰੇਲਵੇ ਅਫਸਰ ਜੀ ਕੇ ਮਹਿਤਾ ਜੀ ਦਾ ਸੀ ਤੇ ਉਹਨਾਂ ਦੇ ਨਾਲ ਪਾਰਟਨਰ ਵਜੋਂ ਕੰਮ ਕੀਤਾ ਸੀ ਰਸੀਦ ਕਾਦਰ ਜੀ ਨੇ। ਭਾਵੇਂ ਇਸ ਮੂਵੀ ਨੂੰ ਪੰਜਾਬੀਆਂ ਨੇ ਬਣਾਇਆ ਸੀ ਤੇ ਲਾਹੌਰ ਵਿੱਚ ਰਿਲੀਜ਼ ਕੀਤਾ ਗਿਆ ਸੀ, ਪਰ ਫਿਰ ਵੀ ਬਹੁਤ ਸਾਰੇ ਲੋਕ ਇਸ ਮੂਵੀ ਨੂੰ ਪੰਜਾਬ ਦੀ ਪਹਿਲੀ ਮੂਵੀ ਨਹੀਂ ਮੰਨਦੇ। ਪਹਿਲੀ ਗੱਲ ਤਾਂ ਇਸ ਫਿਲਮ ਦਾ ਨਾਂ ਹੀ ਅੰਗਰੇਜ਼ੀ ਵਿੱਚ ਸੀ ਤੇ ਉੱਤੋਂ ਇਹ ਫਿਲਮ ਪੰਜਾਬੀ ਫਿਲਮਾਂ ਵਾਂਗੂ ਨਹੀਂ ਸੀ ਦੇਖਦੀ, ਜਾਣੀ ਕਿ ਹਾਲੀਵੁੱਡ ਸਟਾਈਲ ਬਣਾਈ ਗਈ ਸੀ। ਉੱਤੋਂ ਨਾ ਤਾਂ ਇਹਦੇ ਵਿੱਚ ਪੰਜਾਬੀ ਬੋਲੀ ਗਈ ਸੀ ਤੇ ਨਾ ਹੀ ਪੰਜਾਬੀ ਕਲਚਰ ਦਿਖਾਇਆ ਗਿਆ ਸੀ। ਇਸ ਮੂਵੀ ਨੂੰ ਲਾਹੌਰ ਵਿੱਚ ਰਿਲੀਜ਼ ਕੀਤਾ ਗਿਆ, ਪਰ ਮਾੜੀ ਗੱਲ ਇਹ ਸੀ ਕਿ ਇਸ ਮੂਵੀ ਨੂੰ ਕੋਈ ਵੀ ਖਾਸ ਰਿਸਪੌਂਸ ਨਾ ਮਿਲ ਪਾਇਆ। ਭਾਵੇਂ ਫਿਲਮਾਂ ਬਣਾਉਣ ਦਾ ਆਈਡੀਆ ਜੀ ਕੇ ਮਹਿਤਾ ਦਾ ਸੀਗਾ, ਪਰ ਫਿਲਮ ਨੂੰ ਬੁਰੀ ਤਰ੍ਹਾਂ ਫਲੋਪ ਹੁੰਦਾ ਦੇਖ ਉਹਨਾਂ ਨੇ ਇਸ ਇੰਡਸਟਰੀ ਨੂੰ ਛੱਡਣ ਦਾ ਫੈਸਲਾ ਕਰ ਲਿਆ। ਪਰ ਕਾਦਰ ਜੀ ਨੇ ਫੈਸਲਾ ਕੀਤਾ ਕਿ ਜੇ ਇਸ ਕੰਮ ਵਿੱਚ ਹੁਣ ਪੈਰ ਰੱਖ ਹੀ ਲਿਆ ਆ, ਭਾਵੇਂ ਕੁਝ ਵੀ ਹੋ ਜਾਵੇ, ਇੱਕ ਵਾਰ ਤਾਂ ਇਸ ਇੰਡਸਟਰੀ ਨੂੰ ਸਥਾਪਿਤ ਕਰਕੇ ਹਟਾਂਗਾ। ਇਸ ਤੋਂ ਬਾਅਦ ਕਾਦਰ ਜੀ ਨੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਸੰਨ 1928 ਵਿੱਚ ਆਪਣੇ ਇੱਕ ਮਿੱਤਰ ਇਜ਼ਮਾਈਲ ਦੇ ਨਾਲ ਰਲ ਕੇ ਸਹੀ ਸ਼ਬਦਾਂ ਵਿੱਚ ਇਸ ਇੰਡਸਟਰੀ ਦੀ ਨੀਂਹ ਰੱਖੀ, ਜਾਣੀ ਕਿ ਉਹਨਾਂ ਨੇ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਆਪਣਾ ਇੱਕ ਸਟੂਡੀਓ ਬਣਾਇਆ ਜਿਸ ਦਾ ਨਾਮ ਰੱਖਿਆ ਗਿਆ ਯੂਨਾਈਟਿਡ ਬਲੇਅਰ ਕਾਰਪੋਰੇਸ਼ਨ। ਇਸ ਤੋਂ ਪਹਿਲਾਂ ਪੰਜਾਬੀ ਇੰਡਸਟਰੀ ਦੀਆਂ ਸਾਰੀਆਂ ਫਿਲਮਾਂ ਬੰਬਈ ਜਾਂ ਕਲਕੱਤੇ ਵਿੱਚ ਹੀ ਬਣਾਈਆਂ ਜਾਂਦੀਆਂ ਸੀ, ਜਿਹੜੀਆਂ ਕਿ ਬਾਲੀਵੁੱਡ ਦੇ ਅੰਡਰ ਆਇਆ ਕਰਦੀਆਂ ਸੀ, ਪਰ ਕਾਦਰ ਜੀ ਨੇ ਪੰਜਾਬੀ ਇੰਡਸਟਰੀ ਦਾ ਪਹਿਲਾ ਸਟੂਡੀਓ ਲਾਹੌਰ ਅੰਦਰ ਬਣਾਇਆ। ਪੰਜਾਬੀ ਇੰਡਸਟਰੀ ਲਾਹੌਰ ਅੰਦਰ ਹੋਣ ਕਾਰਨ ਇਸ ਇੰਡਸਟਰੀ ਦਾ ਉਸ ਵੇਲੇ ਨਾਮ ਲਾਲੀਵੁੱਡ ਰੱਖਿਆ ਗਿਆ, ਜਿਹਨੂੰ ਅੱਜ ਆਪਾਂ ਬਾਲੀਵੁੱਡ ਕਹਿੰਦੇ ਹਾਂ। ਸਟੂਡੀਓ ਬਣਾਉਣ ਤੋਂ ਬਾਅਦ ਇਸ ਜੋੜੀ ਨੇ ਪੂਰੀ ਪਲੈਨਿੰਗ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਇਹਨਾਂ ਨੇ ਸਟੂਡੀਓ ਦਾ ਪੂਰਾ ਸਾਜੋ ਸਮਾਨ ਇਕੱਠਾ ਕਰਨਾ ਸ਼ੁਰੂ ਕੀਤਾ, ਕੈਮਰਾ, ਮਾਈਕ, ਲੈਟਾਂ ਵੈਟਾਂ ਸਾਰਾ ਕੁਝ ਇਕੱਠਾ ਹੋਣ ਤੋਂ ਬਾਅਦ ਇਹਨਾਂ ਨੇ ਇੱਕ ਇਸ਼ਤਿਹਾਰ ਦਿੱਤਾ ਕਿ ਹੁਣ ਸਾਨੂੰ ਪੰਜਾਬੀ ਸਿਨੇਮੇ ਵਾਸਤੇ ਕਲਾਕਾਰਾਂ ਦੀ ਲੋੜ ਹੈ।
हैरानी की गल यह सी कि इन्हों कलाकार लभण विच कोई बहुती तंगी ना आई क्योंकि इन्हों के एक होके उत्ते ही उस समय के मशहूर कलाकार हीरा लाल जी, गुल हामिद, नज़ीर, कौशल्या देवी, गुलजार, मुमताज और अहमद दीन वर्गे महान फनकारा ने पंजाबी इंडस्ट्री वास्ते अपना हथ हस के अगे किया। हुण इन्हां कोल स्टूडियो भी सी, स्टूडियो विच साजो समान भी सी, कैमरा भी सी, कलाकार भी सी ते फिल्म बनाउण वास्ते स्टोरी भी सी। जे कुछ घटदा सी तां ओह सी फिल्म बनाउण वास्ते बजट, पर फिर भी घट बजट विच वधिया फिल्म बनाउण वास्ते पूरी टीम एकजुट हो गई। देखो जदों भी किसी टीम विच एकता हुंदी आ, कुछ करके दिखाउण दी नीयत हुंदी आ, सारी टीम दा एक ही मोटिव हुंदा है कि शुरू कीते हुए काम नूं इहदी मंजिल तक पहुंचा के ही हटांगे तां नवें नवें आईडिए अते नवें राह खुल्लणे अपने आप ही शुरू हो जांदे आ। फिल्म दा पैसा बचाउण वास्ते पूरी टीम ने फैसला कीता कि सब तों पहला सानूं रात दे समें शूटिंग बंद करनी पवेगी क्योंकि रात दे समें लाइटां अते बाकी दीआं तैयारियां उत्ते खर्च होण वाला लगभग 10% पैसा बच सकदा आ। बाद पूरी टीम ने सलाह की कि शूटिंग तो एक दिन पहला जानी कि रात दे समय पूरी टीम इकट्ठी होके अगले दिन होने वाली शूटिंग की रिहर्सल करिया करूगी, डायलॉग याद करिया करूगी ता जो अगले दिन शूटिंग दौरान रीटेक घट ले जान अते एक दिन विच वध शूटिंग मुकम्मल हो जाए। करदे कराउंदे सन 1932 नूं सही शब्दां विच पंजाब दी पहली फिल्म रिलीज़ हुई जिसका नाम सी हूर पंजाब। कई इस नूं हीर रांझा भी कहिंदे आ जो कि पंजाबियां नूं सिनेमे तक लियाउण विच कामयाब रही अते हिट साबित हुई। इत्तों बाद केडी मेहरा ने सन 1935 विच पिंड दी कुड़ी फिल्म रिलीज़ कीती। इस मूवी दी शूटिंग कलकत्ते विच हुई सी पर पंजाबी फिल्म होण करके इहनूं लाहौर विच रिलीज़ कीता गया। इसे साल एक होर फिल्म भी आई सी इश्क पंजाब जानी कि मिर्जा साहिबा। पिंड दी कुड़ी सुपर हिट होण तों बाद केडी मेहरा ने मदन मोहन मेहरा ਦੇ ਨਾਲ ਰਲ ਕੇ 1938 ਵਿੱਚ ਆਪਣੀ ਦੂਜੀ ਅਤੇ ਮਾਸਟਰਪੀਸ ਫਿਲਮ ਰਿਲੀਜ਼ ਕੀਤੀ ਜਿਸ ਦਾ ਨਾਮ ਸੀ ਹੀਰ ਸਿਆਲ। ਇਸ ਫਿਲਮ ਨੇ ਪੰਜਾਬ ਨੂੰ ਇੱਕ ਅਨਮੋਲ ਹੀਰਾ ਦਿੱਤਾ ਜਿਸ ਦਾ ਨਾਮ ਸੀ ਨੂਰ ਜਹਾਂ। ਨੂਰ ਜਹਾਂ ਨੇ ਅੱਗੇ ਜਾ ਕੇ ਹਿੱਟ ਫਿਲਮਾਂ ਅਤੇ ਸੁਪਰ ਹਿੱਟ ਗਾਣੇ ਦਿੱਤੇ ਜਿਨ੍ਹਾਂ ਗਾਣਿਆਂ ਨੂੰ ਆਪਾਂ ਅੱਜ ਵੀ ਸੁਣਦੇ ਹਾਂ। ਪੰਜਾਬੀ ਭਾਸ਼ਾ ਵਿੱਚ ਬਣੀਆਂ ਫਿਲਮਾਂ ਦੀ ਕਾਮਯਾਬੀ ਨੂੰ ਦੇਖ ਉਸ ਸਮੇਂ ਦੇ ਨਾਮੀ ਐਕਟਰ ਬੰਬਈ ਤੇ ਕਲਕੱਤੇ ਨੂੰ ਛੱਡ ਕੇ ਲਾਹੌਰ ਮੂਵ ਹੋਣੇ ਸ਼ੁਰੂ ਹੋ ਗਏ ਸੀ। ਇਸ ਤੋਂ ਬਾਅਦ 1941 ਵਿੱਚ ਕੜਮਾਈ ਤੇ 1942 ਵਿੱਚ ਗੁਆਂਢੀ ਫਿਲਮ ਰਿਲੀਜ਼ ਕੀਤੀ ਗਈ। ਇਸ ਫਿਲਮ ਵਿੱਚ ਸਰਦਾਰ ਭਗਤ ਸਿੰਘ ਜੀ ਦੇ ਚਾਚਾ ਸਰਦਾਰ ਅਜੀਤ ਸਿੰਘ ਦਾ ਲਿਖਿਆ ਹੋਇਆ ਗਾਣਾ ਪੱਗੜੀ ਸੰਭਾਲੋ ਜੱਟਾ ਪਾਇਆ ਗਿਆ ਜਿੱਥੇ ਇਸ ਗਾਣੇ ਨੇ ਪੂਰੀ ਦੀ ਪੂਰੀ ਫਿਲਮ ਹਿੱਟ ਕਰਾਤੀ ਸੀ। ਇਸੇ ਗਾਣੇ ਕਰਕੇ ਇਸ ਫਿਲਮ ਨੂੰ ਬਹੁਤ ਸਾਰੇ ਸਰਕਾਰੀ ਵਿਵਾਦਾਂ ਵਿੱਚ ਵੀ ਫਸਣਾ ਪਿਆ। ਇਸ ਤੋਂ ਬਾਅਦ ਅਗਲੀ ਫਿਲਮ ਆਈ ਮੰਗਤੀ। ਕਰਦੇ ਕਰਾਉਂਦੇ ਹੁਣ ਤੱਕ ਪੰਜਾਬ ਦੀਆਂ ਕੁੱਲ 35 ਫਿਲਮਾਂ ਰਿਲੀਜ਼ ਹੋ ਚੁੱਕੀਆਂ ਸੀ। ਬੰਬਈ ਅਤੇ ਕਲਕੱਤੇ ਤੋਂ ਬਾਅਦ ਲਾਹੌਰ ਇੰਡੀਆ ਵਿੱਚ ਤੀਜੇ ਨੰਬਰ ਦਾ ਫਿਲਮ ਇੰਡਸਟਰੀ ਵਾਲਾ ਸ਼ਹਿਰ ਬਣ ਚੁੱਕਾ ਸੀ। ਹਾਲੇ ਸਾਡਾ ਪੰਜਾਬੀ ਸਿਨੇਮਾ ਪੈਰਾਂ ਤੇ ਖੜਨਾ ਸ਼ੁਰੂ ਹੀ ਹੋਇਆ ਸੀ ਕਿ ਇਹਨੇ ਅਣਗਿਣਤ ਰਿਕਾਰਡ ਤੋੜ ਦਿੱਤੇ, ਪਰ ਫਿਰ ਆਇਆ ਇੱਕ ਕਾਲਾ ਦਿਨ ਜਿਹਨੂੰ ਆਪਾਂ ਆਜ਼ਾਦੀ ਕਹਿੰਦੇ ਹਾਂ। And now the time comes when we shall redeem our pledge. ਭਾਵੇਂ ਇਸ ਦਿਨ ਨੂੰ ਆਪਾਂ ਆਜ਼ਾਦੀ ਕਹਿੰਦੇ ਹਾਂ, ਪਰ ਮੈਂ ਇਹੋ ਜਿਹੀ ਆਜ਼ਾਦੀ ਨੂੰ ਆਜ਼ਾਦੀ ਨਹੀਂ ਮੰਨਦਾ ਜਿਸ ਆਜ਼ਾਦੀ ਦਾ ਮੁੱਲ ਉਤਾਰਨ ਲਈ ਸਾਡੀਆਂ ਲੱਖਾਂ ਧੀਆਂ ਦੀ ਇੱਜ਼ਤ ਲੁੱਟੀ ਗਈ ਹੋਵੇ। ਜਵਾਨ ਧੀਆਂ ਨੂੰ ਮਾਵਾਂ ਦੇ ਹੱਥਾਂ ਵਿੱਚੋਂ ਘੜੀਸ ਕੇ ਖੋਇਆ ਹੋਵੇ ਤੇ ਪਿਓ ਦੇ ਸਾਹਮਣੇ ਨੰਗਿਆਂ ਕਰਕੇ ਉਹਨਾਂ ਦੀ ਇੱਜ਼ਤ ਲੁੱਟੀ ਹੋਵੇ, ਸਾਨੂੰ ਇਹੋ ਜਿਹੀ ਆਜ਼ਾਦੀ ਦੀ ਕੋਈ ਲੋੜ ਨਹੀਂ ਸੀ। ਸ਼ਾਇਦ ਕਰਤਾਰ ਸਿੰਘ ਸਰਾਭਾ ਤੇ ਸ਼ਹੀਦ ਭਗਤ ਸਿੰਘ ਵਰਗੇ ਸੂਰਮਿਆਂ ਨੇ ਇਹੋ ਜਿਹੀ ਆਜ਼ਾਦੀ ਦਾ ਸੁਪਨਾ ਨਹੀਂ ਸੀ ਦੇਖਿਆ ਤੇ ਜੇ ਕਿਤੇ ਇਹਨਾਂ ਵਿੱਚੋਂ ਇੱਕ ਵੀ ਜਿਉਂਦਾ ਹੁੰਦਾ ਤਾਂ ਕਿਸੇ ਦੀ ਵੀ ਹਿੰਮਤ ਨਹੀਂ ਸੀ ਕਿ ਸਾਡੀਆਂ ਧੀਆਂ ਦੀ ਇੱਜ਼ਤ ਵੱਲ ਅੱਖ ਚੱਕ ਕੇ ਵੀ ਕੋਈ ਦੇਖਦਾ। ਖੈਰ ਹੁਣ ਆਜ਼ਾਦੀ ਤਾਂ ਮਿਲ ਗਈ ਸੀ, ਪਰ ਪਿੱਛੇ ਬਣੀਆਂ 35 ਫਿਲਮਾਂ ਦੇ ਪ੍ਰਿੰਟ ਨਾ ਤਾਂ ਇੰਡੀਆ ਕੋਲ ਸੀ ਤੇ ਨਾ ਹੀ ਪਾਕਿਸਤਾਨ ਕੋਲ। ਇਹਨਾਂ 35 ਦੀਆਂ 35 ਫਿਲਮਾਂ ਦੇ ਪ੍ਰਿੰਟ ਧਰਤੀ ਖਾ ਗਈ ਜਾਂ ਅਸਮਾਨ ਨਿਕਲ ਗਿਆ, ਇਸ ਗੱਲ ਦਾ ਅੱਜ ਤੱਕ ਨਹੀਂ ਪਤਾ ਲੱਗਾ। ਸਨ 1947 ਤੋਂ ਪਹਿਲਾਂ ਸ਼ੁਰੂ ਹੋਈਆਂ ਬਹੁਤ ਸਾਰੀਆਂ ਫਿਲਮਾਂ ਹੁਣ ਅੱਧ ਵਿਚਾਲੀ ਰਹਿ ਗਈਆਂ ਕਿਉਂਕਿ ਪੰਜਾਬੀ ਇੰਡਸਟਰੀ ਦੇ ਅੱਧੇ ਕਲਾਕਾਰ ਪਾਕਿਸਤਾਨ ਨੂੰ ਮਿਲੇ ਤੇ ਅੱਧੇ ਇੰਡੀਆ ਨੂੰ। ਉਹਨਾਂ ਦਿਨਾਂ ਵਿੱਚ ਪੰਜਾਬੀ ਫਿਲਮਾਂ ਦੇ ਦਿੱਗਜ ਮੰਨੇ ਜਾਣ ਵਾਲੇ ਬਹੁਤ ਸਾਰੇ ਕਲਾਕਾਰ ਪੰਜਾਬੀ ਸਿਨੇਮੇ ਦਾ ਬੁਰਾ ਹਾਲ ਦੇਖ ਆਪਣੀ ਰੋਜੀ ਰੋਟੀ ਚਲਾਉਣ ਵਾਸਤੇ ਅਤੇ ਆਪਣੇ ਚੰਗੇ ਭਵਿੱਖ ਲਈ ਬਾਲੀਵੁੱਡ ਜਾਣ ਲਈ ਮਜਬੂਰ ਹੋ ਗਏ, ਜਿਨ੍ਹਾਂ ਵਿੱਚੋਂ ਮੁੱਖ ਸਨ ਦਲੀਪ ਕੁਮਾਰ, ਦੇਵਾਨੰਦ, ਪ੍ਰਿਥਵੀ ਰਾਜ ਕਪੂਰ, ਮੁਹੰਮਦ ਰਫੀ ਤੇ KL ਸਾਈਗਲ। ਵੰਡ ਤੋਂ ਬਾਅਦ ਸਨ 1948 ਵਿੱਚ ਪੰਜਾਬ ਦੀ ਪਹਿਲੀ ਫਿਲਮ ਰਿਲੀਜ਼ ਕੀਤੀ ਗਈ ਚਮਨ। ਚਮਨ ਫਿਲਮ ਕੁਝ ਖਾਸ ਤਾਂ ਨਹੀਂ ਕਰ ਪਾਈ, ਪਰ ਇਹਦਾ ਇੱਕ ਗਾਣਾ ਅੱਜ ਤੱਕ ਸੁਪਰ ਹਿੱਟ ਚੱਲਦਾ ਆ ਰਿਹਾ ਆ, ਸਾਰੀ ਰਾਤ ਤੇਰਾ ਤੱਕ ਦੀਆਂ ਰਾਹ ਤਾਰਿਆਂ ਤੋਂ ਪੁੱਛ ਚੰਦ ਵੇ। ਹੁਣ ਪੰਜਾਬੀ ਸਿਨੇਮਾ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਚੜ੍ਹਦੇ ਤੇ ਲਹਿੰਦੇ ਪੰਜਾਬ ਵਿੱਚ ਅਲੱਗ ਅਲੱਗ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ। ਅਗਲੇ 10 ਸਾਲਾਂ ਤੱਕ ਫਿਲਮਾਂ ਬਣਦੀਆਂ ਰਹੀਆਂ ਤੇ ਰਿਲੀਜ਼ ਹੁੰਦੀਆਂ ਰਹੀਆਂ, ਪਰ ਕੋਈ ਵੀ ਫਿਲਮ ਕੁਝ ਖਾਸ ਨਾ ਕਰ ਪਾਈ। ਪਰ 1958 ਵਿੱਚ ਰਿਲੀਜ਼ ਹੋਈ ਭੰਗੜਾ ਫਿਲਮ ਨੇ ਪੰਜਾਬੀ ਇੰਡਸਟਰੀ ਦੀ ਮਰੀ ਹੋਈ ਲਾਸ਼ ਵਿੱਚ ਫਿਰ ਦੁਬਾਰਾ ਜਾਨ ਪਾਉਣ ਦੀ ਕੋਸ਼ਿਸ਼ ਕੀਤੀ। ਜਿੱਥੇ ਇਹ ਫਿਲਮ ਸੁਪਰ ਹਿੱਟ ਸਾਬਤ ਹੋਈ ਉੱਥੇ ਇਸ ਫਿਲਮ ਦੇ ਦੋ ਗਾਣੇ ਬਹੁਤ ਜ਼ਿਆਦਾ ਹਿੱਟ ਹੋਏ। ਪਹਿਲਾ ਗਾਣਾ ਸੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀਆਂ ਤੇ ਦੂਜਾ ਚਿੱਟੇ ਦੰਦ ਹੱਸਣੋਂ ਨਹੀਂ ਰਹਿੰਦੇ ਲੋਕੀ ਭੈੜੇ ਸ਼ੱਕ ਕਰਦੇ।
ਤੇ ਦੰਦ ਹੱਸ ਨੂੰ ਨਹੀਂਓ ਰਹਿੰਦੇ ਤੇ ਲੋਕੀ ਪੈੜੇ ਸ਼ੱਕ ਕਰਦੇ। ਇਸੇ ਫਿਲਮ ਨੂੰ ਸਨ 1980 ਵਿੱਚ ਮਿਹਰ ਮਿੱਤਲ ਅਤੇ ਅਰਪਣਾ ਚੌਧਰੀ ਨਾਲ ਜੱਟੀ ਫਿਲਮ ਵਿੱਚ ਰੀਮੇਕ ਕੀਤਾ ਗਿਆ। ਇਸ ਤੋਂ ਬਾਅਦ ਸਨ 1964 ਵਿੱਚ ਪੰਜਾਬ ਦੀ ਸਭ ਤੋਂ ਵੱਡੇ ਬਜਟ ਵਾਲੀ ਫਿਲਮ ਰਿਲੀਜ਼ ਹੋਈ ਜਿਹਦਾ ਨਾਮ ਸੀ ਸਤਲੁਜ ਦੇ ਕੰਢੇ। ਇਸ ਫਿਲਮ ਵਿੱਚ ਸਾਡੇ ਮਹਾਨ ਕਲਾਕਾਰ ਬਲਰਾਜ ਸਾਹਨੀ ਜੀ ਨੇ ਹੀਰੋ ਦਾ ਰੋਲ ਕੀਤਾ। ਸਤਲੁਜ ਦੇ ਕੰਢੇ ਪੰਜਾਬ ਦੀ ਉਹ ਪਹਿਲੀ ਫਿਲਮ ਸੀ ਜਿਹਨੇ ਪੰਜਾਬ ਵਿੱਚ ਪਹਿਲੀ ਵਾਰ ਨੈਸ਼ਨਲ ਅਵਾਰਡ ਜਿੱਤਿਆ। ਇਸ ਤੋਂ ਬਾਅਦ ਸਨ 1970 ਤੋਂ ਲੈ ਕੇ ਸਨ 1980 ਤੱਕ ਦਾ ਦੌਰ ਪੰਜਾਬੀ ਇੰਡਸਟਰੀ ਲਈ ਬਹੁਤ ਵੱਡਾ ਦੌਰ ਸੀ ਕਿਉਂਕਿ 1970 ਵਿੱਚ ਇੱਕ ਬਹੁਤ ਵੱਡੀ ਫਿਲਮ ਰਿਲੀਜ਼ ਹੋਈ, ਨਾਨਕ ਨਾਮ ਜਹਾਜ਼ ਹੈ। ਇਸ ਫਿਲਮ ਤੋਂ ਬਾਅਦ ਇੱਕ ਵੱਡੀ ਗਿਣਤੀ ਵਿੱਚ ਪੰਜਾਬੀ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ। ਇਸੇ ਸਾਲ ਇੱਕ ਹੋਰ ਵੱਡੀ ਫਿਲਮ ਰਿਲੀਜ਼ ਹੋਈ ਕਣਕਾਂ ਦੇ ਓਲੇ। ਇਸ ਫਿਲਮ ਵਿੱਚ ਧਰਮਿੰਦਰ, ਆਸ਼ਾ ਪਾਰਖੇ ਤੇ ਰਵਿੰਦਰ ਕਪੂਰ ਜੀ ਨੇ ਕੰਮ ਕੀਤਾ। ਇਸ ਤੋਂ ਬਾਅਦ ਨਾਨਕ ਦੁਖੀਆ ਸਭ ਸੰਸਾਰ ਵਿੱਚ ਦਾਰਾ ਸਿੰਘ ਅਤੇ ਬਲਰਾਜ ਸਾਹਨੀ ਜੀ ਨੇ ਕੰਮ ਕੀਤਾ, ਪਰ 1971 ਵਿੱਚ ਕੋਈ ਵੀ ਵੱਡੀ ਫਿਲਮ ਰਿਲੀਜ਼ ਨਾ ਹੋਈ। ਪਰ 1972 ਵਿੱਚ ਦਾਰਾ ਸਿੰਘ ਅਤੇ ਪ੍ਰਿਥਵੀ ਰਾਜ ਕਪੂਰ ਦੀ ਮੇਲੇ ਮਿੱਤਰਾਂ ਦੇ, 1973 ਵਿੱਚ ਮਨ ਜੀਤੇ ਜਗਜੀਤ ਜਿਸ ਵਿੱਚ ਸੁਨੀਲ ਦੱਤ ਅਤੇ ਰਾਧਾ ਜਲੂਜਾ ਜੀ ਨੇ ਕੰਮ ਕੀਤਾ, 1974 ਵਿੱਚ ਧਰਮਿੰਦਰ ਤੇ ਰਜਿੰਦਰ ਕੁਮਾਰ ਦੀ ਦੋ ਸ਼ੇਰ, ਦਾਰਾ ਸਿੰਘ ਅਤੇ ਫਿਰੋਜ਼ ਖਾਨ ਦੀ ਭਗਤ ਧੰਨਾ ਜੱਟ, ਸੱਚਾ ਮੇਰਾ ਰੂਪ ਹੈ ਅਤੇ ਦੁੱਖ ਭੰਜਨ ਤੇਰਾ ਨਾਮ ਵਰਗੀਆਂ ਵੱਡੀਆਂ ਫਿਲਮਾਂ ਰਿਲੀਜ਼ ਹੋਈਆਂ। ਫਿਰ 1975 ਵਿੱਚ ਧਰਮਿੰਦਰ ਦੀ ਤੇਰੀ ਮੇਰੀ ਇੱਕ ਜਿੰਦੜੀ ਫਿਲਮ ਦੇ ਨਾਲ ਪੰਜਾਬ ਦੇ ਮਹਾਨ ਕਲਾਕਾਰ ਵਰਿੰਦਰ ਜੀ ਨੇ ਐਂਟਰੀ ਮਾਰੀ। 1976 ਵਿੱਚ ਦਾਜ, ਗਿੱਧਾ, ਮੈਂ ਪਾਪੀ ਤੂੰ ਬਖਸ਼ਣ ਹਾਰ, ਪਾਪੀ ਤਾਰੇ ਅਨੇਕ, ਸੰਤੋ ਬੰਤੋ, ਸਰਦਾਰੇ ਆਜਮ, ਸਵਾ ਲਾਖ ਸੇ ਏਕ ਲੜਾਉ, ਟਕਰਾ ਅਤੇ ਜਮਲਾ ਜੱਟ ਵਰਗੀਆਂ ਵੱਡੀਆਂ ਫਿਲਮਾਂ ਰਿਲੀਜ਼ ਹੋਈਆਂ। ਇਸ ਸਾਲ ਦੀ ਸਭ ਤੋਂ ਵੱਡੀ ਫਿਲਮ ਸੀ ਸਵਾ ਲਾਖ ਸੇ ਏਕ ਲੜਾਉ, ਜਿਹਦੇ ਵਿੱਚ ਦਾਰਾ ਸਿੰਘ ਜੀ ਨੇ ਮੁੱਖ ਭੂਮਿਕਾ ਨਿਭਾਈ। ਪਰ ਇਹ ਫਿਲਮ ਜਿੰਨੀ ਜ਼ਿਆਦਾ ਵੱਡੀ ਸੀ ਓਨੀ ਹੀ ਵਿਵਾਦਾਂ ਵਿੱਚ ਫਸੀ ਰਹੀ ਕਿਉਂਕਿ ਇਸ ਫਿਲਮ ਦੇ ਸਾਰੇ ਅਦਾਕਾਰਾਂ ਨੇ ਨਕਲੀ ਦਾੜੀਆਂ ਲਗਾਈਆਂ ਹੋਈਆਂ ਸੀ। 1980 ਤੋਂ ਲੈ ਕੇ 1990 ਵਾਲਾ ਦੌਰ ਉਹਨਾਂ ਕਲਾਕਾਰਾਂ ਦਾ ਮੰਨਿਆ ਜਾਂਦਾ ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਸਦਾ ਬਹਾਰ ਅਤੇ ਕਦੇ ਵੀ ਨਾ ਭੁੱਲਣ ਯੋਗ ਫਿਲਮਾਂ ਦਿੱਤੀਆਂ। 1980 ਵਿੱਚ ਨੈਸ਼ਨਲ ਅਵਾਰਡ ਜਿੱਤਣ ਵਾਲੀ ਅਗਲੀ ਫਿਲਮ ਬਣੀ ਚੰਨ ਪਰਦੇਸੀ, ਜਿਹਦੇ ਵਿੱਚ ਰਾਜ ਬੱਬਰ, ਅਮਰੀਸ਼ ਪੁਰੀ ਅਤੇ ਓਮ ਪੁਰੀ ਵਰਗੇ ਦਿੱਗਜ ਲੋਕ ਸਨ। ਇਸੇ ਸਾਲ 1958 ਵਿੱਚ ਰਿਲੀਜ਼ ਹੋਈ ਭੰਗੜਾ ਫਿਲਮ ਦਾ ਰੀਮੇਕ ਵੀ ਬਣਾਇਆ ਗਿਆ। ਫਿਲਮ ਦਾ ਨਾਮ ਸੀ ਜੱਟੀ, ਜੋ ਕਿ ਇਸ ਸਾਲ ਦੀ ਸੁਪਰ ਹਿੱਟ ਫਿਲਮ ਰਹੀ ਤੇ ਇਸੇ ਫਿਲਮ ਦੁਆਰਾ ਮਿਹਲ ਮਿੱਤਰ ਜੀ ਦਾ ਨਾਮ ਉੱਭਰ ਕੇ ਸਾਹਮਣੇ ਆਇਆ। 1981 ਦੀ ਹਿੱਟ ਫਿਲਮ ਸੀ ਬਲਬੀਰੋ ਭਾਬੀ, 1982 ਦੀ ਜੱਟ ਦਾ ਗੜਾਸਾ ਤੇ 1983 ਦੀ ਪੁੱਤ ਜੱਟਾਂ ਦੇ। ਹੁਣ ਇਹ ਉਹ ਟਾਈਮ ਸੀ ਜਦੋਂ ਵਰਿੰਦਰ ਜੀ ਦਾ ਨਾਮ ਪੰਜਾਬੀ ਇੰਡਸਟਰੀ ਵਿੱਚ ਸਭ ਤੋਂ ਉੱਪਰ ਸੀ, ਯਾਨੀ ਕਿ ਵਰਿੰਦਰ ਜੀ ਆਪਣੇ ਸਮੇਂ ਵਿੱਚ ਪੀਕ ਤੇ ਚੱਲ ਰਹੇ ਸੀ ਤੇ ਇਸ ਸਮੇਂ ਪੰਜਾਬ ਵਿੱਚ ਕੋਈ ਵੀ ਇਹੋ ਜਿਹਾ ਐਕਟਰ ਨਹੀਂ ਸੀ ਜਿਹੜਾ ਵਰਿੰਦਰ ਜੀ ਨੂੰ ਟੱਕਰ ਦਿੰਦਾ। 1984 ਵਿੱਚ ਵਰਿੰਦਰ ਜੀ ਨੇ ਪੰਜਾਬ ਦੀ ਪਹਿਲੀ ਇਹੋ ਜਿਹੀ ਫਿਲਮ ਬਣਾਈ ਜਿਹਦੀ ਸ਼ੂਟਿੰਗ ਇੰਗਲੈਂਡ ਜਾ ਕੇ ਹੋਈ। ਫਿਲਮ ਦਾ ਨਾਮ ਸੀ ਜਾਰੀ ਜੱਟ ਦੀ ਤੇ ਫਿਲਮ ਸੁਪਰ ਡੁਪਰ ਹਿੱਟ ਸਾਬਤ ਹੋਈ। ਇਸੇ ਸਾਲ ਗੁਰਦਾਸ ਮਾਨ ਸਾਹਿਬ ਨੇ ਪਹਿਲੀ ਵਾਰ ਫਿਲਮਾਂ ਵਿੱਚ ਐਂਟਰੀ ਮਾਰੀ। ਫਿਲਮ ਦਾ ਨਾਮ ਸੀ ਮਾਮਲਾ ਗੜਬੜ ਹੈ। ਫਿਲਮ ਹਿੱਟ ਹੋਈ ਤੇ ਗਾਣੇ ਸੁਪਰ ਹਿੱਟ। 1985 ਵਿੱਚ ਤਿੰਨ ਫਿਲਮਾਂ ਹਿੱਟ ਹੋਈਆਂ, ਮੁਹੰਮਦ ਸਦੀਕ ਜੀ ਦੀ ਗੁੱਡੋ, ਵਰਿੰਦਰ ਜੀ ਦੀ ਵੈਰੀ ਅਤੇ ਗੁਰਦਾਸ ਮਾਨ ਸਾਹਿਬ ਦੀ ਉੱਚਾ ਦਰ ਬਾਬੇ ਨਾਨਕ ਦਾ। ਇਸ ਫਿਲਮ ਨੇ ਗੁਰਦਾਸ ਮਾਨ ਸਾਹਿਬ ਨੂੰ ਪੰਜਾਬ ਦਾ ਸੁਪਰ ਸਟਾਰ ਬਣਾ ਦਿੱਤਾ ਸੀ। 1986 ਵਿੱਚ ਲੌਂਗ ਦਾ ਲਿਸ਼ਕਾਰਾ ਅਤੇ 1987 ਵਿੱਚ ਵਰਿੰਦਰ ਜੀ ਨੇ ਪਟੋਲਾ ਅਤੇ ਯੋਰ ਜੱਟ ਦਾ ਹਿੱਟ ਕਰਾਈਆਂ। ਫਿਰ ਆਇਆ ਪੰਜਾਬੀ ਇੰਡਸਟਰੀ ਵਿੱਚ ਇੱਕ ਕਾਲਾ ਦਿਨ ਜਦੋਂ ਜੱਟ ਤੇ ਜ਼ਮੀਨ ਦੀ ਸ਼ੂਟਿੰਗ ਦੌਰਾਨ ਵਰਿੰਦਰ ਜੀ ਨੂੰ ਗੋਲੀਆਂ ਮਾਰ ਕੇ ਕਿਸੇ ਨੇ ਸਦਾ ਲਈ ਖਤਮ ਕਰ ਦਿੱਤਾ। ਪੰਜਾਬ ਨੂੰ ਹਿੱਟ ਦੇਣ ਵਾਲਾ ਪਾਰਸ ਸਾਡੇ ਕੋਲੋਂ ਸਦਾ ਵਾਸਤੇ ਖੋ ਲਿਆ। ਹੁਣ ਵਰਿੰਦਰ ਜੀ ਦੀ ਮੌਤ ਤੋਂ ਬਾਅਦ ਕਿਸਮਤ ਨੇ ਜੋਗਰਾਜ ਅਤੇ ਗੁੱਗੂ ਗਿੱਲ ਸਾਹਿਬ ਵਾਸਤੇ ਅੱਗੇ ਆਉਣ ਦੇ ਸਾਰੇ ਰਾਹ ਖੋਲ ਦਿੱਤੇ ਸਨ। 1990 ਤੋਂ ਲੈ ਕੇ 1995 ਤੱਕ ਦਾ ਦੌਰ ਜੋਗਰਾਜ ਅਤੇ ਗੁੱਗੂ ਗਿੱਲ ਸਾਹਿਬ ਦਾ ਮੰਨਿਆ ਜਾਂਦਾ ਆ ਕਿਉਂਕਿ ਇਸ ਸਮੇਂ ਦੌਰਾਨ ਪੰਜਾਬੀ ਇੰਡਸਟਰੀ ਵਿੱਚ ਸਿਰਫ ਇਹਨਾਂ ਦੋਹਾਂ ਦੀ ਤੁੱਤੀ ਬੋਲਦੀ। ਹੁਣ ਭਾਵੇਂ ਹੀਰੋ ਦੇ ਤੌਰ ਤੇ ਇਹ ਸਮਾਂ ਇਹਨਾਂ ਦੋਹਾਂ ਦਾ ਹੀ ਸੀ, ਪਰ ਇੱਕ ਨਾਮ ਹੋਰ ਵੀ ਸੀ ਪੰਜਾਬ ਵਿੱਚ ਜੀਤੋ ਬਿਨਾਂ ਬਣੀ ਹੋਈ ਕੋਈ ਵੀ ਫਿਲਮ ਨਹੀਂ ਸੀ ਚੱਲਦੀ, ਉਹ ਨਾਮ ਸੀ ਮਿਹਰ ਮਿੱਤਲ ਸਾਹਿਬ ਦਾ। ਮਿਹਰ ਮਿੱਤਲ ਇੱਕ ਉਹ ਇਨਸਾਨ ਸੀ ਜਿਹੜਾ ਕਿ ਹੀਰੋ ਤੋਂ ਵੱਧ ਪਹਿਚਾਣ ਰੱਖਦਾ ਸੀ। ਹੀਰੋ ਚਾਹੇ ਕੋਈ ਵੀ ਹੋਵੇ, ਜਿਸ ਫਿਲਮ ਵਿੱਚ ਮਿਹਰ ਮਿੱਤਲ ਨਹੀਂ ਉਸ ਫਿਲਮ ਨੂੰ ਦੇਖਣ ਕੋਈ ਨਹੀਂ ਸੀ ਜਾਂਦਾ, ਭਾਵੇਂ ਉਹ ਫਿਲਮ ਕਿੰਨੀ ਹੀ ਵੱਡੀ ਤੇ ਕਿੰਨੀ ਹੀ ਵਧੀਆ ਕਿਉਂ ਨਾ ਬਣੀ ਹੋਵੇ। ਕਹਿੰਦੇ ਆ ਕਿ ਉਹਨਾਂ ਦਿਨਾਂ ਵਿੱਚ ਅਜਿਹਾ ਬਹੁਤ ਵਾਰ ਹੋਇਆ ਕਿ ਹੀਰੋ ਦੀ ਐਂਟਰੀ ਤੇ ਨਾ ਤਾਂ ਕੋਈ ਸੀਡੀ ਵੱਜਦੀ ਸੀ ਤੇ ਨਾ ਹੀ ਕੋਈ ਤਾੜੀ, ਪਰ ਜਦੋਂ ਹੀ ਮਿਹਰ ਮਿੱਤਲ ਸਾਹਿਬ ਦੀ ਫਿਲਮ ਵਿੱਚ ਐਂਟਰੀ ਹੁੰਦੀ ਸੀ ਤਾਂ ਪੂਰਾ ਸਿਨੇਮਾ ਹਾਲ ਗੂੰਜ ਉੱਠਦਾ ਸੀ। ਭਾਵੇਂ ਮਿਹਰ ਮਿੱਤਲ ਸਾਹਿਬ ਨੂੰ ਫਿਲਮਾਂ ਵਿੱਚ ਸਾਈਡ ਰੋਲ ਵਾਸਤੇ ਸਾਈਨ ਕੀਤਾ ਜਾਂਦਾ ਸੀ, ਪਰ ਹਰ ਇੱਕ ਫਿਲਮ ਵਿੱਚ ਉਹਨਾਂ ਦੀ ਫੀਸ ਅਤੇ ਉਹਨਾਂ ਦਾ ਰੁਤਬਾ ਹਮੇਸ਼ਾ ਹੀਰੋ ਨਾਲੋਂ ਜ਼ਿਆਦਾ ਰੱਖਿਆ ਜਾਂਦਾ। ਮਿਹਰ ਮਿੱਤਲ ਸਾਹਿਬ ਪੰਜਾਬ ਦੇ ਇੱਕੋ ਇੱਕ ਅਜਿਹੇ ਐਕਟਰ ਹੋਏ ਆ ਜਿਹੜੇ ਆਪਣੇ ਸਾਈਡ ਰੋਲ ਵਾਸਤੇ ਇੱਕ ਹੀਰੋ ਨਾਲੋਂ ਵੱਧ ਫੀਸ ਚਾਰਜ ਕਰਦੇ ਸੀ। ਇਸ ਸਮੇਂ ਦੌਰਾਨ ਜੋਗਰਾਜ ਅਤੇ ਗੱਗੂ ਗਿੱਲ ਸਾਹਿਬ ਦੀ ਜੋੜੀ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਜਿਵੇਂ ਕੁਰਬਾਨੀ ਜੱਟ ਦੀ, ਅਣਖ ਜੱਟਾਂ ਦੀ, ਜੋਰ ਜੱਟਾਂ ਦਾ ਅਤੇ ਬਦਲਾ ਜੱਟੀ ਦਾ ਸੁਪਰ ਹਿੱਟ ਸਾਬਤ ਹੋਈ। ਫਿਰ ਇੱਕ ਬਹੁਤ ਵੱਡੀ ਫਿਲਮ ਰਿਲੀਜ਼ ਹੋਈ ਜਿਹਦਾ ਨਾਮ ਸੀ ਜੱਟ ਜੂਣਾ ਮੋੜ, ਜਿੱਥੇ ਫਿਲਮ ਬਹੁਤ ਸਾਰੇ ਰਿਕਾਰਡ ਤੋੜ ਕੇ ਬਲਾਕਬਾਸਟਰ ਸਿੱਧ ਹੋਈ। ਉੱਥੇ ਗੱਗੂ ਗਿੱਲ ਸਾਹਿਬ ਦਾ ਨਾਮ ਪੰਜਾਬ ਦੇ ਸਭ ਤੋਂ ਵੱਡੇ ਸੁਪਰ ਸਟਾਰ ਵਜੋਂ ਜਾਣਿਆ ਜਾਣ ਲੱਗਾ। ਇਸ ਤੋਂ ਬਾਅਦ 1993 ਵਿੱਚ ਜੱਟ ਸੁੱਚਾ ਸਿੰਘ, ਸੂਰਮਾ, ਮਿਰਜਾ ਸਾਹਿਬਾ, ਲਲਕਾਰਾ ਜੱਟਵਾ ਅਤੇ ਸਾਲੀ ਅੱਧੀ ਘਰ ਵਾਲੀ ਵਰਗੀਆਂ ਵੱਡੀਆਂ ਫਿਲਮਾਂ ਰਿਲੀਜ਼ ਹੋਈਆਂ। ਫਿਰ
1994 ਵਿੱਚ ਗੁਰਦਾਸ ਮਾਨ ਸਾਹਿਬ ਦੀ ਕਚਹਿਰੀ ਫਿਲਮ ਨੇ ਨੈਸ਼ਨਲ ਅਵਾਰਡ ਜਿੱਤਿਆ ਤੇ ਸੁਪਰ ਹਿੱਟ ਸਾਬਤ ਹੋਈ। ਫਿਰ 1995-96 ਤੋਂ ਬਾਅਦ ਪੰਜਾਬੀ ਇੰਡਸਟਰੀ ਦਾ ਇੱਕ ਕਾਲਾ ਦੌਰ ਸ਼ੁਰੂ ਹੋਇਆ, ਕਿਉਂਕਿ ਸਾਡੇ ਬਹੁਤ ਸਾਰੇ ਕਲਾਕਾਰਾਂ ਦੀਆਂ ਗਲਤੀਆਂ, ਬਦਨੀਤੀਆਂ ਅਤੇ ਆਪਸੀ ਰੰਜਿਸ਼ਾਂ ਦੇ ਕਾਰਨ ਪੰਜਾਬੀ ਫਿਲਮਾਂ ਬਣਨੀਆਂ ਲਗਭਗ ਬੰਦ ਹੀ ਹੋ ਚੁੱਕੀਆਂ ਸਨ। ਪਹਿਲਾਂ ਬਣੀਆਂ ਹੋਈਆਂ ਫਿਲਮਾਂ ਸਨ 1999 ਤੱਕ ਰਿਲੀਜ਼ ਤਾਂ ਹੁੰਦੀਆਂ ਰਹੀਆਂ ਪਰ ਸਾਰੀਆਂ ਹੀ ਫਲੋਪ ਗਈਆਂ। ਪਰ 1999 ਵਿੱਚ ਗੁਰਦਾਸ ਮਾਨ ਸਾਹਿਬ ਦੀ ਸ਼ਹੀਦੇ ਮੁਹੱਬਤ ਬੂਟਾ ਸਿੰਘ ਆਈ ਤੇ ਹਿੱਟ ਸਾਬਤ ਹੋਈ। ਹਿੱਟ ਹੋਣ ਦੇ ਬਾਵਜੂਦ ਵੀ ਇਹ ਫਿਲਮ ਪੰਜਾਬੀ ਸਿਨੇਮੇ ਨੂੰ ਅੱਗੇ ਵਧਾਉਣ ਵਿੱਚ ਕਾਮਯਾਬ ਨਾ ਰਹੀ। ਇਸ ਤੋਂ ਬਾਅਦ ਅਗਲੇ 3-4 ਸਾਲਾਂ ਤੱਕ ਕੋਈ ਵੀ ਪੰਜਾਬੀ ਫਿਲਮ ਰਿਲੀਜ਼ ਨਾ ਹੋਈ। ਪੰਜਾਬੀ ਇੰਡਸਟਰੀ ਤਾਂ ਜਿਵੇਂ ਖਤਮ ਹੀ ਹੋ ਚੁੱਕੀ ਸੀ ਤੇ ਲੋਕਾਂ ਨੂੰ ਕੋਈ ਵੀ ਆਸ ਨਹੀਂ ਸੀ ਕਿ ਹੁਣ ਕਦੇ ਪੰਜਾਬ ਵਿੱਚ ਜਾਂ ਪੰਜਾਬੀ ਇੰਡਸਟਰੀ ਵਿੱਚ ਕੋਈ ਫਿਲਮ ਬਣੂਗੀ ਜਾਂ ਨਹੀਂ। ਫੇਰ ਆਇਆ ਸੰਨ 2002, ਹਰਭਜਨ ਮਾਨ ਤੇ ਮਨਮੋਹਨ ਸਿੰਘ ਦਾ ਦੌਰ। ਇਸ ਜੋੜੀ ਨੇ ਇੱਕ ਬਹੁਤ ਵੱਡੇ ਬਜਟ ਤੇ ਬਹੁਤ ਵੱਡੇ ਰਿਸਕ ਵਾਲੀ ਫਿਲਮ ਬਣਾਈ। ਵੱਡਾ ਰਿਸਕ ਇਸ ਕਰਕੇ ਸੀ ਕਿਉਂਕਿ ਪਿਛਲੇ 7 ਸਾਲਾਂ ਵਿੱਚ ਰਿਲੀਜ਼ ਹੋਈਆਂ ਪੰਜਾਬੀ ਫਿਲਮਾਂ ਨੂੰ ਦੇਖ ਕੇ ਲੋਕਾਂ ਦਾ ਵਿਸ਼ਵਾਸ ਪੰਜਾਬੀ ਫਿਲਮਾਂ ਤੋਂ ਬਿਲਕੁਲ ਹੀ ਉੱਠ ਚੁੱਕਾ ਸੀ। ਜਿਸ ਵੇਲੇ ਹਰਭਜਨ ਮਾਨ ਨੇ ਫਿਲਮ ਬਣਾਉਣੀ ਸ਼ੁਰੂ ਕੀਤੀ ਤਾਂ ਲੋਕਾਂ ਨੇ ਹਰਭਜਨ ਮਾਨ ਨੂੰ ਡਰਾਉਣਾ ਅਤੇ ਡੀਮੋਟੀਵੇਟ ਕਰਨਾ ਸ਼ੁਰੂ ਕੀਤਾ, ਮਜ਼ਾਕ ਉਡਾਉਣਾ ਸ਼ੁਰੂ ਕੀਤਾ ਅਤੇ ਪਿੱਠ ਪਿੱਛੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਜਦ ਗੱਗੂ ਗਿੱਲ ਤੇ ਜੋਗਰਾਜ ਵਰਗੇ ਧਰਨਾੜ ਨਹੀਂ ਇਸ ਇੰਡਸਟਰੀ ਨੂੰ ਬਚਾ ਸਕੇ ਤਾਂ ਇਹ ਨਵਾਂ ਨਵਾਂ ਬਣਿਆ ਐਕਟਰ ਕੀ ਕਰ ਲੂਗਾ। ਕਿਤੇ ਨਾ ਕਿਤੇ ਹਰਭਜਨ ਮਾਨ ਦਾ ਫਿਲਮਾਂ ਵਿੱਚ ਆਉਣਾ ਸੱਚੀ ਨੇ ਬਹੁਤ ਵੱਡਾ ਰਿਸਕ ਸੀ, ਕਿਉਂਕਿ ਆਪਾਂ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਸਮਝਦੇ ਹਾਂ ਕਿ ਜਿਹੜਾ ਵੀ ਸਿੰਗਰ ਫਿਲਮਾਂ ਵਿੱਚ ਫਲੋਪ ਹੋ ਜਾਂਦਾ ਤੇ ਬਾਅਦ ਵਿੱਚ ਉਹ ਗਾਣਿਆਂ ਜੋਗਾ ਵੀ ਨਹੀਂ ਰਹਿੰਦਾ। ਫਿਲਮਾਂ ਵਿੱਚ ਫਲੋਪ ਹੋਏ ਸਿੰਗਰ ਨੂੰ ਬਾਅਦ ਵਿੱਚ ਲੋਕੀ ਗਾਣਿਆਂ ਵਿੱਚ ਵੀ ਐਕਸੈਪਟ ਨਹੀਂ ਕਰਦੇ, ਚਾਹੇ ਉਹ ਕਿੰਨਾ ਹੀ ਜ਼ੋਰ ਕਿਉਂ ਨਾ ਲਗਾ ਲਵੇ। ਜਦੋਂ ਜੀ ਆਇਆ ਬਣ ਕੇ ਰਿਲੀਜ਼ ਹੋਈ ਤਾਂ ਲੋਕਾਂ ਨੇ ਪੰਜਾਬ ਵਿੱਚ ਉਹ ਦੇਖਿਆ ਜੋ ਕਦੇ ਸੋਚਿਆ ਵੀ ਨਹੀਂ ਸੀ। ਲੋਕੀ ਸਿਨੇਮਿਆਂ ਵੱਲ ਨੂੰ ਇਸ ਤਰ੍ਹਾਂ ਦੌੜੇ ਜਾ ਰਹੇ ਸੀ ਜਿਵੇਂ ਪਿਆਸਾ ਖੂਹ ਵੱਲ ਨੂੰ। ਹੁਣ ਇੱਥੇ ਲੋਕਾਂ ਨੇ ਵੀ ਹਰਭਜਨ ਮਾਨ ਦਾ ਪੂਰਾ ਸਾਥ ਦਿੱਤਾ, ਪੂਰੀ ਸਪੋਰਟ ਕੀਤੀ, ਲੋਕੀ ਧੜਾ ਧੜ ਸਿਨੇਮਿਆਂ ਵੱਲ ਨੂੰ ਗਏ ਤੇ ਹਰਭਜਨ ਮਾਨ ਨੇ ਵੀ ਲੋਕਾਂ ਨੂੰ ਨਾਰਾਜ਼ ਨਹੀਂ ਕੀਤਾ। ਪੰਜਾਬੀ ਇੰਡਸਟਰੀ ਦੇ ਇਤਿਹਾਸ ਵਿੱਚ ਜੀ ਆਇਆ ਫਿਲਮ ਨੂੰ ਪੰਜਾਬੀ ਇੰਡਸਟਰੀ ਦਾ ਪੁਨਰ ਜੀਵਨ ਕਿਹਾ ਜਾਂਦਾ ਹੈ, ਕਿਉਂਕਿ ਇਸ ਫਿਲਮ ਤੋਂ ਬਾਅਦ ਅੱਜ ਤੱਕ ਪੰਜਾਬੀ ਇੰਡਸਟਰੀ ਨੇ ਕਦੇ ਵੀ ਮੁੜ ਕੇ ਪਿੱਛੇ ਨਹੀਂ ਦੇਖਿਆ। ਮੁੱਦੇ ਮੂੰਹ ਡਿੱਗੀ ਪੰਜਾਬੀ ਇੰਡਸਟਰੀ ਨੂੰ ਮੁੜ ਪੈਰਾਂ ਤੇ ਖੜੇ ਕਰਨ ਵਾਲੇ ਹਰਭਜਨ ਮਾਨ ਲਈ ਇੱਕ ਪਿਆਰ ਭਰਿਆ ਕਮੈਂਟ ਜ਼ਰੂਰ ਛੱਡਿਓ। ਇਸ ਤੋਂ ਬਾਅਦ ਹਰਭਜਨ ਮਾਨ ਪ੍ਰਤੀ ਲੋਕਾਂ ਦਾ ਵਿਸ਼ਵਾਸ ਇੰਨਾ ਗੂੜਾ ਹੋ ਗਿਆ ਕਿ ਸੰਨ 2007 ਤੱਕ ਹਰਭਜਨ ਮਾਨ ਨੇ ਜਿੰਨੀਆਂ ਵੀ ਫਿਲਮਾਂ ਰਿਲੀਜ਼ ਕੀਤੀਆਂ ਸਾਰੀਆਂ ਹੀ ਬਲਾਕਬਾਸਟਰ ਸਾਬਤ ਹੋਈਆਂ। ਹਰਭਜਨ ਮਾਨ ਦੀਆਂ ਹਿੱਟ ਫਿਲਮਾਂ ਵਿੱਚੋਂ ਮੁੱਖ ਫਿਲਮਾਂ ਸਨ ਜੀ ਆਇਆਂ ਨੂੰ, ਅਸਾਂ ਨੂੰ ਮਾਨ ਬਤਨਾ ਦਾ, ਮਿੱਟੀ ਬਾਜਾ ਮਾਰਦੀ, ਦਿਲ ਆਪਣਾ ਪੰਜਾਬੀ। ਸੰਨ 2005 ਤੋਂ ਬਾਅਦ ਜਿੰਮੀ ਸ਼ੇਰਗਿੱਲ ਦਾ ਸਿੱਕਾ ਪੰਜਾਬੀ ਫਿਲਮਾਂ ਵਿੱਚ ਜੰਮਣਾ ਸ਼ੁਰੂ ਹੋਇਆ, ਕਿਉਂਕਿ ਜਿੰਮੀ ਸ਼ੇਰਗਿੱਲ ਦੀ ਜ਼ਬਰਦਸਤ ਐਕਟਿੰਗ ਤੇ ਕਿਊਟਨੈਸ ਨੇ ਪੰਜਾਬੀਆਂ ਦਾ ਮਨ ਮੋਹਿਆ ਸੀ। ਜਿੰਮੀ ਸ਼ੇਰਗਿੱਲ ਨੇ ਪੰਜਾਬ ਨੂੰ ਯਾਰਾਂ ਨਾਲ ਬਹਾਰਾਂ, ਮੁੰਡੇ ਯੂਕੀ ਦੇ, ਤੇਰਾ ਮੇਰਾ ਕੀ ਰਿਸ਼ਤਾ ਅਤੇ ਸ਼ਰੀਕ ਵਰਗੀਆਂ ਵੱਡੀ ਛਾਪ ਛੱਡਣ ਵਾਲੀਆਂ ਫਿਲਮਾਂ ਦਿੱਤੀਆਂ। ਸੰਨ 2006 ਵਿੱਚ ਬਣੀ ਮਹਿੰਦੀ ਵਾਲੇ ਹੱਥ ਫਿਲਮ ਸੁਪਰ ਹਿੱਟ ਸਾਬਤ ਹੋਈ। ਇਸ ਫਿਲਮ ਨੂੰ ਦੇਖਣ ਵਾਲੇ ਲੋਕ ਅੱਜ ਤੱਕ ਤਰਸ ਰਹੇ ਆ ਕਿ ਇਹੋ ਜਿਹੀ ਇੱਕ ਹੋਰ ਫਿਲਮ ਬਣਨੀ ਚਾਹੀਦੀ ਆ, ਪਰ ਹਾਲੇ ਤੱਕ ਸੰਨ 2023 ਤੱਕ ਤਾਂ ਮਹਿੰਦੀ ਵਾਲੇ ਹੱਥ ਫਿਲਮ ਦਾ ਤੋੜ ਨਹੀਂ ਆਇਆ। ਅੱਗੇ ਕਦੋਂ ਆਊਗਾ ਇਹ ਵੀ ਆਪਾਂ ਵੇਟ ਜ਼ਰੂਰ ਕਰਾਂਗੇ। ਸੰਨ 2008 ਵਿੱਚ ਰਿਲੀਜ਼ ਹੋਈ ਬੱਬੂ ਮਾਨ ਬਾਈ ਦੀ ਫਿਲਮ ਹਸ਼ਰ ਨੇ ਪੰਜਾਬੀ ਸਿਨੇਮੇ 'ਚ ਇੱਕ ਬਹੁਤ ਵੱਡਾ ਤੂਫਾਨ ਲਿਆਂਦਾ। ਲੋਕੀ ਭਰ ਭਰ ਕੇ ਸਿਨੇਮੇ ਗਏ। ਜੱਟ ਜਿਉਣਾ ਮੋੜ ਫਿਲਮ ਤੋਂ ਬਾਅਦ ਹਸ਼ਰ ਪਹਿਲੀ ਪੰਜਾਬੀ ਫਿਲਮ ਸੀ ਜਿਹਨੂੰ ਬਹੁਤ ਸਾਰੇ ਲੋਕਾਂ ਵੱਲੋਂ ਘੱਟੋ ਘੱਟ 10-15 ਵਾਰੀ ਦੇਖਿਆ ਗਿਆ। ਹਸ਼ਰ ਫਿਲਮ ਨੇ ਪੰਜਾਬੀ ਸਿਨੇਮੇ ਦੇ ਅਗਲੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਇਹ ਫਿਲਮ ਬੱਬੂ ਮਾਨ ਬਾਈ ਦੇ ਕੈਰੀਅਰ ਦੀ ਸਭ ਤੋਂ ਵੱਡੀ ਫਿਲਮ ਸਾਬਤ ਹੋਈ। ਇਸ ਫਿਲਮ ਨੇ ਉਸ ਵੇਲੇ ਬੱਬੂ ਮਾਨ ਬਾਈ ਨੂੰ ਪੰਜਾਬੀ ਸਿਨੇਮੇ ਦਾ ਸੁਪਰ ਸਟਾਰ ਬਣਾ ਦਿੱਤਾ ਸੀ। ਹਸ਼ਰ ਹਿੱਟ ਹੋਣ ਤੋਂ ਬਾਅਦ ਪੰਜਾਬ ਵਿੱਚ ਪੰਜਾਬੀ ਫਿਲਮਾਂ ਦਾ ਹੜ੍ਹ ਆਉਣਾ ਸ਼ੁਰੂ ਹੋਇਆ। ਸੰਨ 2010 ਵਿੱਚ ਪੂਰੀਆਂ 16 ਫਿਲਮਾਂ ਰਿਲੀਜ਼ ਹੋਈਆਂ ਤੇ ਬੱਬੂ ਮਾਨ ਬਾਈ ਦੀ ਦੂਜੀ ਵੱਡੀ ਫਿਲਮ ਰਿਲੀਜ਼ ਹੋਈ ਏਕਮ। ਹਸ਼ਰ ਤੋਂ ਬਾਅਦ ਲੋਕਾਂ ਦਾ ਕਰੇਜ਼ ਬੱਬੂ ਮਾਨ ਪ੍ਰਤੀ ਇੰਨਾ ਜ਼ਿਆਦਾ ਸੀ ਕਿ ਏਕਮ ਬਿਨਾਂ ਪ੍ਰਮੋਸ਼ਨ ਤੋਂ ਪਹਿਲੇ 2 ਦਿਨਾਂ ਵਿੱਚ ਹਿੱਟ ਹੋ ਚੁੱਕੀ ਸੀ। ਇਸੇ ਸਾਲ ਦੂਜੀ ਵੱਡੀ ਫਿਲਮ ਰਿਲੀਜ਼ ਹੋਈ ਮੇਲ ਕਰਾ ਦੇ ਰੱਬਾ। ਇਸ ਫਿਲਮ ਵਿੱਚ ਜਿੰਮੀ ਸ਼ੇਰਗਿੱਲ ਦੇ ਨਾਲ ਗਿੱਪੀ ਗਰੇਵਾਲ ਨਜ਼ਰ ਆਇਆ ਤੇ ਇਸੇ ਫਿਲਮ ਨੇ ਗਿੱਪੀ ਗਰੇਵਾਲ ਨੂੰ ਫਿਲਮੀ ਦੁਨੀਆ ਵਿੱਚ ਵੀ ਪਹਿਚਾਣ ਦਿਲਾਉਣੀ ਸ਼ੁਰੂ ਕੀਤੀ। ਸੰਨ 2011 ਵਿੱਚ ਰਿਲੀਜ਼ ਹੋਈ ਜਿਹਨੇ ਮੇਰਾ ਦਿਲ ਲੁੱਟਿਆ ਫਿਲਮ ਗਿੱਪੀ ਗਰੇਵਾਲ ਅਤੇ ਦਿਲਜੀਤ ਬਾਈ ਦੇ ਕੈਰੀਅਰ ਦੀ ਟਰਨਿੰਗ ਪੁਆਇੰਟ ਫਿਲਮ ਸਾਬਤ ਹੋਈ, ਕਿਉਂਕਿ ਇਸ ਫਿਲਮ ਤੋਂ ਬਾਅਦ ਇਹਨਾਂ ਦੋਹਾਂ ਨੇ ਅੱਜ ਤੱਕ ਪਿੱਛੇ ਮੁੜ ਕੇ ਨਹੀਂ ਦੇਖਿਆ। ਸੰਨ 2012 ਵਿੱਚ 2 ਵੱਡੀਆਂ ਫਿਲਮਾਂ ਰਿਲੀਜ਼ ਹੋਈਆਂ, ਦਿਲਜੀਤ ਬਾਈ ਦੀ ਜੱਟ ਐਂਡ ਜੂਲੀਅਟ ਅਤੇ ਗਿੱਪੀ ਗਰੇਵਾਲ ਦੀ ਕੈਰੀ ਓਨ ਜੱਟਾ। ਕੈਰੀ ਓਨ ਜੱਟਾ ਫਿਲਮ ਨੇ ਬੀਨੂ ਢਿੱਲੋਂ, ਗੁਰਪ੍ਰੀਤ ਘੁੱਗੀ, ਜਸਵਿੰਦਰ ਭੱਲਾ, ਰਾਣਾ ਰਣਵੀਰ, ਕਰਮਜੀਤ ਅਨਮੋਲ ਅਤੇ ਬੀ ਐਨ ਸ਼ਰਮਾ ਨੂੰ ਇੱਕ ਅਲੱਗ ਪਹਿਚਾਣ ਦਿਲਾਈ। ਇਸੇ ਸਾਲ ਕੈਨੇਡਾ ਵਿੱਚ ਪਹਿਲਾ ਪੰਜਾਬੀ ਇੰਟਰਨੈਸ਼ਨਲ ਅਵਾਰਡ ਫੰਕਸ਼ਨ ਵੀ ਕਰਾਇਆ ਗਿਆ। ਸੰਨ 2013 ਵਿੱਚ ਫਿਰ ਦੁਬਾਰਾ 2 ਬਲਾਕਬਾਸਟਰ ਫਿਲਮਾਂ ਬਣੀਆਂ, ਜੱਟ ਐਂਡ ਜੂਲੀਅਟ 2 ਅਤੇ ਸਾਡਾ ਹੱਕ। ਇਸ ਤੋਂ ਇਲਾਵਾ ਇਸੇ ਸਾਲ ਭਾਜੀ ਇਨ ਪ੍ਰੋਬਲਮ, ਸਾਡੀ ਲਵ ਸਟੋਰੀ, ਜਸਟ ਇਨ ਗੋਲਮਾਲ, ਲੱਕੀ ਦੀ ਅਨਲੱਕੀ ਸਟੋਰੀ ਫਿਲਮਾਂ ਵੀ ਚੰਗੀ ਕਮਾਈ ਕਰ ਗਈਆਂ। ਸੰਨ 2014 ਵਿੱਚ ਲਗਭਗ 42 ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ ਵਿੱਚੋਂ 80% ਫਿਲਮਾਂ ਬੇਤੁਕੀ ਕਮੇਡੀ ਅਤੇ ਘਟੀਆ ਸਟੋਰੀ ਵਾਲੀਆਂ ਸੀ, ਜਿਹੜੀਆਂ ਕਿ ਸੁਪਰ ਫਲੋਪ ਰਹੀਆਂ। ਪਰ ਇਸੇ ਸਾਲ ਬਣੀ 4 ਸਾਹਿਬਜ਼ਾਦੇ 3D ਮੂਵੀ ਨੇ ਪੰਜਾਬੀ ਸਿਨੇਮੇ ਦੇ ਅਗਲੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਬਲਾਕਬਾਸਟਰ ਦਾ ਸਿੱਧ ਹੋਈ ਉੱਤੋਂ 70 ਕਰੋੜ ਦੀ ਕਮਾਈ ਕਰਨ ਵਾਲੀ ਪੰਜਾਬ ਦੀ ਪਹਿਲੀ ਫਿਲਮ ਬਣੀ।
इस मूवी नूं पंजाब एमपी दिल्ली उत्तराखंड अते यूपी वर्गे सूबियां विच टैक्स फ्री भी रखिया गया सी। 2014 विच रिलीज़ होईयां कॉमेडी फिल्मां नूं देख के लोकां दा विश्वास पंजाबी कॉमेडी तों उठ चुका सी, पर 2015 विच दलजीत दी सरदार जी ने थोड़ा मौका संभालिया ते हिट साबित होई। पर पंजाबी कॉमेडी अते पंजाबी सिनेमे विच इक नवां मोड़ लिआंदा अमरिंदर गिल बाई दी फिल्म अंग्रेज ने। 1945 दे समयां वाली प्रेम कहानी उत्ते बनी इस कॉमेडी मूवी ने देशां विदेशां तक सिनेमे हाउसफुल कर दिते। इसे साल जिमी शेरगिल दी मूवी शरीक भी आई। शरीक ने पंजाब दे सिनेमे गचा गच भर दिते ते हिट साबित होई। सरदार जी अंग्रेज अते शरीक 2015 दीआं तीन ब्लाकबस्टर फिल्मां सन, पर इसे साल आई देव करोड़ बाई दी मूवी गांधी ने पंजाबी सिनेमे नूं अलग लैवल दीआं फिल्मां बनाउण वास्ते मजबूर कीता अते पंजाब नूं इक देव करोड़ वर्गा धाकड़ कलाकार भी दित्ता। सन 2017 विच कुल 41 फिल्मां रिलीज़ होईआं, जिन्हां विचों अंबरसरिया, सरदार जी 2, लव पंजाब, बंबू घाट अते निक्का जैलदार इस साल दीआं हिट फिल्मां सन। इसे साल दीप सिद्धू बाई दी जोरा 10 नंबरिया फिल्म इन्हां सारियां फिल्मां तों थोड़ी अलग बनी नजर आई। निक्का जैलदार अते बंबू घाट फिल्म ने एमी विर्क नूं पंजाबी सिनेमे विच इक वड्डी पहचान दिलाई। 2018 विच दलजीत बाई दी सज्जन सिंह रंगरूट अते कैरी ऑन जट्टा 2 ब्लाकबस्टर बनिया। इसे साल गोलक गुगनी बैंक ते बटुआ अशके अते लौंग लाची ने भी ताबड़तोड़ कमाई की। 2019 विच कुल 61 फिल्मां रिलीज़ होईयां। इह साल पंजाबी सिनेमे लई बहुत वड्डा ते बहुत ही बेहतरीन सी, क्योंकि इस साल एक नहीं अणगिणत फिल्मां हिट होईयां, ओह भी अलग अलग कैटागरी विच बनिया होईयां, जिन्हां विचों मुख सन छड़ा, अरदास करां, चल मेरा पुत, मुकलावा, मंजे बिस्तरे 2, निक्का जैलदार 3, रब दा रेडियो अते बलैकिया। इसे साल एमी विर्क दी फिल्म हरजीता नूं नैशनल अवार्ड भी मिलिया सी। 2020 विच चल मेरा पुत 2 सब तों वध कमाई करन वाली फिल्म बनी। इस तों अलावा सुपना अते योरा 10 नंबरिया हिट भी होईयां ते कमाई भी वधिया कर गईयां। 2021 दीआं फिल्मां विचों हौसला रख, चल मेरा पुत 3 अते किस्मत 2 ब्लाकबस्टर फिल्मां साबित होईयां। इस तों अलावा पुआड़ा, पानी च मधाणी, तीजा पंजाब, वार्निंग वर्गियां फिल्मां ने ताबड़तोड़ कमाई कीती। 2022 विच सौंकण सौंकणे फिल्म पहलां तां थोड़े बहुते विवादां विच घिरी रही, पर जदों रिलीज़ होई तां 2022 दी सब तों वध कमाई करन वाली फिल्म बनी। इस तों अलावा छल्ला मुड़के नी आया, बाबे भंगड़ा पाउंदे ने, आजा मैक्सीको चलीए अते मां वर्गियां फिल्मां ने भी चंगा प्रदर्शन कीता। सन 2023 दी सूची अते फिल्मां दा इतिहास एक नवी वीडियो विच बनावांगे ते इसे साल दे एंड विच अपलोड करन दी कोशिश करांगे। सो इह सी जी पंजाबी सिनेमे दा A to Z सारा इतिहास। वैसे तां सारियां गल्लां मैं रिसर्च करके ही ऐड कीतियां, पर फिर भी बहुत सारियां चीजां स्क्रिप्ट लिखदे वेले जां वीडियो बनाउंदे वेले अग्गे पिछे हो जांदियां जां कुछ इक चीजां छुट जांदियां आ। होईयां गलतियां दी माफ करिओ ते कमेंटां विच अपने सुझाव जरूर दिओ कि कीड़ियां कीड़ियां चीजां छुट गईयां जां कीड़े कीड़े सन अग्गे पिछे हो गए आ, सो तां जो आपां आउण वालियां वीडियो विच इहो जिहियां गलतियां नूं दुबारा ना दोहराईए। वीडियो चंगी लगी तां लाइक जरूर करिओ, सपोर्ट करन वास्ते सबसक्राइब करना बिल्कुल ना भुल्लिओ ते अपने किसे इक मित्र दे नाल शेयर जरूर करिओ। तुसीं आउण वाली वीडियो किस टॉपिक उत्ते देखणा चाहुंदे हो इहदा कमेंट जरूर छड्डिओ। जे इस टॉपिक दे कमेंट ज्यादा होणगे आपां उस टॉपिक नूं जरूर कवर करांगे, जरूर वीडियो बनाउण दी कोशिश करांगे। होईयां गलतियां लई माफ़ी, मिलदे आ किसी होर वीडियो विच। धन्नवाद।